लड़के की में होगी। कपड़े बदल के रख दे प्रीता। प्रीता हाँ जी आया यार, जल्दी कपड़े लेके जाओ, शर्ट लेके जाओ। इसे गलतियां हो ही जाती है। गलती तो हो जाती है, कम ध्यान ना कर सके तू, पता नहीं ध्यान कितने तेरा। सॉरी चल ठीक है, जाना हूं मैं कपड़े चेंज करके। जोगन थोनू पता ना मैं थोनू किन्ना प्यार करदी हूं, जदो तुसी गुस्से हो जाने हो ना मेरा जमा दिल नहीं लगदा थोड़े बिना। मैं नहीं तेनू बहुत प्यार करदा यार, तेरे बिना जमा नहीं सरदा मेरा। यार प्यार तो करदे हो मैं समझदी हां, पर तुसी जदो मेरे नाल गुस्से हो जाने हो ना उदो बहुत गुस्सा आउंदा, जदो तुसी फोन भी नहीं चकदे हैगे। हां तां मैं तेरा तां नहीं चकदा यार, मैं बिजी हुंदा कई बार। ले जे बिजी हुंदे हो 5 मिंट दा टाइम तां हुंदा ही है बंदे कोले, फोन चक के ऐ भी कह सकदे हो भी मैं बाद च गल करदे, बिजी हां मैं कम कर रहा हां, कोई जरूरी थोड़ी हुंदागा। मम्मी हुई जेडे उनु कटन दा नाम नहीं लेंदे हैगे, मैं करया वी की। चल कोई ना आपा देखदे आ की प्लान आगे तो देखदे की आ। चल कोई ना मैं सो कोई ना कोई स्कीम होर लाउनी आ ओदे ते। हां तू कोई स्कीम होर ला फिर आपा कर देंगे। चल हुन मैं चलदी आ गी, नहीं तो बोलणगे कहणगे इतना टाइम लाए। चल ठीक है फिर। प्रीता पानी लेके बाहर लेके आयो। आ गई। गुस्से में नहीं तो मेरे नाल भी नहीं, गुस्से तो कानू आ मैं। सॉरी यार मैं तेरे के तेनू इतना कुछ बोल गया, सॉरी गुस्से च। कल सॉरी दी नहीं हुंदी, एक शर्ट पीछे तुसी मैनू इतना कुछ सुनाता, 200 रुपए दी शर्ट नहीं सी थोड़ी। ਗੱਲ ਬਰੀ ਤੂੰ 200 ਦੀ ਨਹੀਂ ਹੁੰਦੀ ਗੀ, ਉਹ ਮੇਰੀ ਫੇਵਰੇਟ ਸ਼ਰਟ ਸੀਗੀ, ਜੇ ਤੇਰਾ ਫੇਵਰੇਟ ਸੂਟ ਮੈਚ ਜੇ ਫਿਰ ਤੈਨੂੰ ਗੁੱਸਾ ਆਉਂਦਾ ਨਹੀਂ ਹੈਗਾ? ਗੁੱਸਾ ਆਉਂਦਾ ਪਰ ਗੁੱਸੇ ਨੂੰ ਕੰਟਰੋਲ ਵੀ ਕਰਨਾ ਆਉਣਾ ਚਾਹੀਦਾ। ਚੱਲ ਕੋਈ ਗੱਲ ਨਹੀਂ, ਸੌਰੀ ਕਹਿਰ ਪਹਿਲਾਂ ਹੁਣ ਮੈਂ ਚੱਲ ਆਪਾਂ ਇਹ ਕਰਦੇ ਹਾਂ, ਹੁਣ ਤੈਨੂੰ ਇੱਕ ਸ਼ੂਟ ਦਵਾ ਲਿਆਉਣਾ ਮੈਂ, ਫਿਰ ਤੂੰ ਮੈਨੂੰ ਸ਼ਰਟ ਦਵਾ ਦੇ, ਬਸ ਬਸ ਹੋ ਜਾਊਗਾ। ਰਹਿਣ ਦੋ ਤੁਹਾਡੇ ਲਾਰੇ, ਸੂਟ ਦਵਾ ਲੈਣਾ, ਇੰਨਾ ਕੁਛ ਥੋੜੀ ਬੋਲੀਦਾ ਹੁੰਦਾ। ਚੱਲ ਕੋਈ ਗੱਲ ਨਹੀਂ, ਗੁੱਸੇ ਚ ਬੋਲ ਲਿਆ ਗਿਆ ਮੈਂ। ਤੂੰ ਬੈਠੋ ਮੈਂ ਰੋਟੀ ਲੈ ਕੇ ਆਉਂ। ਸੌਰੀ ਤੇ ਠੀਕ ਹੈ, ਤੁਹਾਡੀ ਮਾਫ ਕਰਦਾ ਤੁਹਾਨੂੰ। ਠੀਕ ਹੈ ਠੀਕ ਹੈ।
ਲੈ ਭਾਬੀ ਤੈਨੂੰ ਵੀ ਜਾਂਦੀ ਵਰਦੀ ਆਪਦੇ ਹੱਥਾਂ ਦੀ ਖੀਰ ਖਵਾਈ ਦੇ जमा नी पसंद मेनू बहुत नफरत है तू जिदन दी इस घर च आई है ना मेनू उस दिन दी बुरी लगती है गुलाब तू मेरे तो इतनी नफरत क्यों कर दी है मैं तो तेनू आज तक कुछ नहीं किया बस मेनू ना सब पता वीरे एदा बॉयफ्रेंड आ जेड़ा गुलाब की बोल रहे तू तेनू पता भी है मेनू सब पता पुछ तू भाभी तू केड़ा बॉयफ्रेंड किदी गल कर रही है तू मेरा कोई बॉयफ्रेंड नहीं हैगा बस बस बारी सच्ची ना बन वीरे सामने जोवन जोवन ओ सिर्फ मेरा क्लासमेट है असि कॉलेज इकट्ठे पढ़दे हुंदे सीगे मेनू नहीं पता तेनू की कुछ दसदा उहने भाभी ਉਹਨੇ ਮੈਨੂੰ ਸਭ ਕੁਝ ਦੱਸਦਾ ਸੀਗਾ ਉਹੀ ਨਾ ਸ਼ੱਕ ਕਰੀ ਗਿਆ ਲੱਭ ਤੂੰ ਚੱਲ ਆ ਮੇਰੇ ਕਮਰੇ ਚ ਮੈਂ ਤੈਨੂੰ ਸਾਬਿਤ ਕਰਕੇ ਦਿਖਾਵਾਂਗੀ ਕਿ ਮੈਂ ਸਹੀ ਆ ਹੈਲੋ ਹਾਂ ਜੋਬਨ ਹਾਂ ਤੇਰੇ ਵਾਲਾ ਕੰਮ ਹੋ ਗਿਆ ਭਾਬੀ ਨੂੰ ਘਰੋਂ ਕੱਢਤਾ ਮੈਂ ਗਈ ਉਹ ਤਾਂ ਕਹਿੰਦੇ ਹੁੰਦੇ ਆ ਨਾ ਰੱਬ ਸੱਚੇ ਪਿਆਰ ਕਰਨ ਵਾਲਿਆਂ ਦੀ ਮੁਰਾਦ ਜ਼ਰੂਰ ਪੂਰੀ ਕਰਦਾ ਤੇ ਉਹ ਵੀ ਗੱਲ ਹੋ ਗਈ ਮੈਨੂੰ ਤਾਂ ਹੁਣ ਸਾਹ ਮਿਲਿਆ ਗਾ
चल कोई ना हुण आपां नूं कोई टेंशन भी नहीं हैगी। हाँ मम्मी नहीं टेंशन ना लो, तुसीं मम्मी नूं तां मैं आपे समझा लूंगी। चल ठीक है हुण मैं रखदी हाँ फोन, कितें आ भी ना जावे मम्मी उपर। ठीक है हेलो जोगन। हाँ ठीक है तू सुना। अच्छा तू किथे है? अच्छा अच्छा मैं तेरे नाल एक जरूरी गल करनी है, तू मेनू पार्क च मिल। हाँ हुणी ठीक है, 10 मिनट च आ जी उत्थे। ओके जनानी पिछे छड़ दे वेख्या अपने आप नूं। साडा रिश्ता हमेशा लई खतम हो गया। मैं तां तलाक दे पेपर भी साइन करवा ले उहदे कोलों। इन्ना दिल दुखी आंदा मेरा ਵੀ ਉਹਨੇ ਏਡਾ ਵੱਡਾ ਧੋਖਾ ਕਿਵੇਂ ਦੇ ਦਿੱਤਾ ਮੈਨੂੰ। ਦਿਲ ਕਰਦਾ ਉੱਚੀ ਉੱਚੀ ਰੋਈ ਆਵਾਂ। ਜੋਬਨ ਤੂੰ ਸਹੀ ਕਹਿੰਦਾ ਸੀ, ਜੱਗੀ ਮੇਰੇ ਲਈ ਸਹੀ ਨਹੀਂ ਹੈਗਾ, ਪਰ ਪਤਾ ਨਹੀਂ ਮੈਂ ਤੇਰੀ ਗੱਲ ਕਿਉਂ ਨਹੀਂ ਸੁਣੀ। ਤੈਨੂੰ ਆਖਿਆ ਤਾਂ ਕਿ ਤੇਰੇ ਲਾਈਕ ਨਹੀਂ ਹੈਗਾ। ਇੱਕ ਗੱਲ ਪੁੱਛਾਂ ਜੀ। ਪੁੱਛੋ। ਤੂੰ ਮੈਨੂੰ ਸੱਚੀ ਪਿਆਰ ਕਰਦਾ ਸੀ ਕਾਲਜ ਟਾਈਮ 'ਚ, ਜਾਂ ਮੈਨੂੰ ਛੇੜਨ ਦੇ ਮਾਰੇ ਪਿੱਛੇ ਪਿੱਛੇ ਆਉਂਦਾ ਸੀ? ਤੈਨੂੰ ਦਿਲੋਂ ਪਿਆਰ ਕਰਦਾ ਸੀ ਸੱਚੀ, 2 ਸਾਲਾਂ ਦਾ ਤੇਰੇ ਪਿੱਛੇ ਮੈਂ ਫਿਰਦਾ ਸੀ। ਤੂੰ ਝੂਠ ਨਾ ਬੋਲ। ਸੱਚੀ ਯਾਰ। ਜੇ ਤੂੰ ਮੈਨੂੰ ਪਿਆਰ ਕਰਦਾ ਸੀ ਤਾਂ ਮੇਰੀ ਨਨਾਣ ਗੁਲਾਬੋ ਦੇ ਪਿੱਛੇ ਕਿਉਂ ਆ? ਕਿਉਂ ਗੱਲ ਕਰਦਾ ਤੂੰ ਉਹਦੇ ਨਾਲ? ਕੀ ਰਿਸ਼ਤਾ ਹੈ ਤੇਰਾ? ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ। ਉਹ ਤੂੰ ਬਸ ਕਰ, ਹੋਰ ਕਿੰਨਾ ਕੁ ਝੂਠ ਬੋਲੇਗਾ। ਮੈਂ ਗੁਲਾਬੋ ਦੇ ਫੋਨ 'ਚ ਤੇਰੀ ਚੈਟ ਦੇਖੀ ਹੈ। ਹੁਣ ਦੱਸ, ਹੁਣ ਕੀ ਸੋਚਦਾ ਪਿਆ ਵੀ ਮੈਨੂੰ ਕਿਵੇਂ ਪਤਾ ਲੱਗ ਗਿਆ? ਜਦੋਂ ਜੱਗੀ ਨੇ ਮੇਰਾ ਫੋਨ ਤੋੜਿਆ ਸੀ ਨਾ, ਮੈਂ ਗੁਲਾਬ ਦਾ ਫੋਨ ਲਿਆ ਸੀ, ਆਪਣੇ ਪੇਕੇ ਗੱਲ ਕਰਨੀ ਸੀ, ਉਦੋਂ ਵੇਖੇ ਸੀ ਤੇਰੇ ਮੈਸੇਜ। ਯਾਰ ਮੈਂ ਤਾਂ ਤੈਨੂੰ ਸਾਰਾ ਕੁਝ ਪਾਉਣ ਲਈ ਕੀਤਾ ਹੈ। ਮੈਨੂੰ ਪਾਉਣ ਲਈ? ਉਹ ਕਿਵੇਂ? ਮੈਂ ਤੈਨੂੰ ਕਿੰਨੇ ਟਾਈਮ ਦਾ ਤਾਂ ਪਿਆਰ ਕਰਦਾ, 2 ਸਾਲਾਂ ਦਾ। ਗੁਲਾਬੋ ਤਾਂ ਯਾਰ ਮੇਰੇ ਤੇ ਪਲੱਸ 2 ਦੀ ਮਰਦੀ ਸੀ, ਪਰ ਮੈਂ ਤੈਨੂੰ ਪਿਆਰ ਕਰਦਾ ਸੀ। ਪਰ ਜਦੋਂ ਮੈਨੂੰ ਪਤਾ ਲੱਗਾ ਕਿ ਤੇਰਾ ਰਿਸ਼ਤਾ ਗੁਲਾਬੋ ਦੇ ਭਾਈ ਨਾਲ ਤੈਅ ਹੋ ਗਿਆ, ਫਿਰ ਉਹਨੂੰ ਵਰਤਿਆ। ਅੱਛਾ ਤੇ ਤੂੰ ਸਾਰਾ ਪਿਆਰ ਦਾ ਨਾਟਕ ਕਰਿਆ ਗੁਲਾਬੋ ਨਾਲ? ਵਾਹ ਤੈਨੂੰ ਤਾਂ ਵਾਰਡ ਮਿਲਣਾ ਚਾਹੀਦਾ ਬੈਸਟ ਐਕਟਿੰਗ ਦਾ। ਐਡਾ ਵੱਡਾ ਖੇਲ ਖੇਲੇ ਤੂੰ ਮੇਰੇ ਨਾਲ ਪਿਆਰ ਦਾ ਨਾਟਕ, ਇਹਨੂੰ ਮੈਂ ਪਿਆਰ ਸਮਝਾ ਜਾਂ ਹਕੀਕਤ? ਹੈਰਾਨ ਕਿਉਂ ਹੁੰਦਾ? ਇਹਨਾਂ ਨੂੰ ਇੱਥੇ ਮੈਂ ਹੀ ਬੁਲਾਇਆ ਤਾਂ ਕਿ ਤੇਰਾ ਅਸਲੀ ਚਿਹਰਾ ਸਾਹਮਣੇ ਆ ਸਕੇ। ਜੇ ਮੈਂ ਗੁਲਾਬੋ ਨੂੰ ਆਪਣੇ ਮੂੰਹੋਂ ਦੱਸਦੀ ਤਾਂ ਇਹਨੇ ਸ਼ਾਇਦ ਯਕੀਨ ਨਹੀਂ ਕਰਨਾ ਸੀ, ਤਾਂ ਹੀ ਇੱਥੇ ਮੈਂ ਬੁਲਾਇਆ ਕਿ ਤੇਰੀ ਗੰਦੀ ਹਕੀਕਤ ਸਾਹਮਣੇ ਆ ਜਾਏ। ਮੈਂ ਤੈਨੂੰ ਪਿਆਰ ਕਰਦੀ ਸੀ, ਤੇਰੇ ਤੇ ਰੱਬ ਜੀ ਦਾ ਵਿਸ਼ਵਾਸ ਕੀਤਾ ਸੀ, ਤੂੰ ਮੇਰੇ ਜਜ਼ਬਾਤਾਂ ਨਾਲ ਖੇਡੇ। ਇਹ ਤੇਰਾ ਪਿਆਰ ਨਹੀਂ, ਇਹ ਸਿਰਫ ਹੱਸ ਹੈ ਹੱਸ। ਮੈਂ ਤਾਂ ਤੈਨੂੰ ਕਾਲਜ ਟਾਈਮ ਤੋਂ ਜਾਣਦੀ ਹਾਂ, ਤੇਰਾ ਪਿਆਰ ਉੱਥੇ ਤੱਕ ਸੀਮਤ ਹੈ, ਕੁੜੀਆਂ ਨੂੰ ਬੁਲਾ ਕੇ ਸਿਰਫ ਬੈੱਡ ਤੱਕ, ਹੋਰ ਤੈਨੂੰ ਕੀ ਆਉਂਦਾ? ਮੇਰੀਆਂ ਖਤਮ ਦੂਰ ਹੋ ਜਾ, ਮੈਨੂੰ ਤੇਰੀ ਸ਼ਕਲ ਪਸੰਦ ਨਹੀਂ ਹੈਗੀ, ਮੈਨੂੰ ਦਿਖਣਾ ਨਹੀਂ ਚਾਹੀਦਾ, ਤੇ ਇੱਥੇ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਮੈਨੂੰ ਨੀ ਸੀ ਪਤਾ ਮੈਂ ਪਿਆਰ ਚੰਨੀ ਹੋ ਰਹੀ ਸੀਗੀ ਵੀ ਮੈਂ ਇੰਨਾ ਗਲਤ ਕਰ ਰਹੀ ਹੈਗੀ। ਮੈਨੂੰ ਪਤਾ ਨਹੀਂ ਸੀ ਮੈਂ ਉਹਦੀਆਂ ਗੱਲਾਂ 'ਚ ਆ ਗਈ ਸੀਗੀ, ਮੇਰੀ ਗਲਤੀ ਤਾਂ ਮਾਫ਼ੀ ਦੇ ਲਾਇਕ ਵੀ ਨਹੀਂ, ਪਰ ਤੁਸੀਂ ਜੋ ਵੀ ਮੈਨੂੰ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਆ ਭਾਬੀ। ਨਹੀਂ ਨਹੀਂ ਆਪਣੇ ਉਹ ਸਜ਼ਾ ਥੋੜ੍ਹੀ ਦੇਈਦੀ ਹੁੰਦੀ ਆ। ਮਾਫ਼ੀ ਤਾਂ ਮੈਂ ਤੈਨੂੰ ਉਦੋਂ ਹੀ ਦੇ ਦਿੱਤੀ ਸੀ ਜਦੋਂ ਮੈਨੂੰ ਸਾਰਾ ਕੁਛ ਪਤਾ ਲੱਗਿਆ। ਇਸ 'ਚ ਤੇਰੀ ਪੁੱਤ ਕੋਈ ਗਲਤੀ ਨਹੀਂ ਹੈਗੀ, ਗਲਤੀ ਸਾਰੀ ਉਹਦੀ ਹੈ। ਇਹੋ ਜਿਹੇ ਮੁੰਡਿਆਂ ਨੂੰ ਤਾਂ ਨਾ ਜਿੰਦਾ ਕਰ ਦੇ ਤਾਂ ਉਹ ਵੀ ਘੱਟ ਹੈ। ਤੂੰ ਮੇਰੀ ਭੈਣਾਂ ਵਰਗੀ ਆ।
ਸ਼ਿਕਾਲ ਜੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਤੇ ਆਪਣੇ ਰੀਤਵਾਲ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਉਹਨੂੰ ਅੱਗੇ ਤੋਂ ਅੱਗੇ ਜਰੂਰ ਸ਼ੇਅਰ ਕਰਿਆ ਕਰੋ ਤੇ ਆਪਣੀ ਵੀਡੀਓ ਨੂੰ ਬਿਨਾਂ ਸਕਿਪ ਤੋਂ ਦੇਖਿਆ ਕਰੋ ਥੈਂਕ ਯੂ ਜੀ